ਤੁਹਾਡਾ ਇਲੈਕਟ੍ਰੀਕਲ ਮਾਈਂਡ ਮੇਕਰ YouTube ਚੈਨਲ ਤੇ ਸਵਾਗਤ ਹੈ। ਇਸ ਵੀਡੀਓ ਦਾ ਮਕਸਦ ਸਿਰਫ ਇਲੈਕਟ੍ਰੀਕਲ ਅਪਲਾਈਸਿਸ ਜਾਂ ਜਿਵੇਂ ਅਸੀਂ ਕੋਈ ਯੰਤਰ ਉਪਕਰਨ ਕਹਿ ਦਿੰਦੇ ਹਾਂ ਜਾਂ ਵਰਤੋਂ ਵਾਲਾ ਜਿਹੜਾ ਸਮਾਨ ਆ ਬਿਜਲੀ ਦਾ ਉਸ ਦੇ ਬਾਰੇ ਜਾਣਕਾਰੀ ਦੇਣਾ ਹੈ ਜਾਂ ਕਿਸੇ ਕੰਪਨੀ ਦਾ ਸਮਾਨ ਚੰਗਾ ਜਾਂ ਮਾੜਾ ਕਹਿਣਾ ਇਸ ਦਾ ਕੋਈ ਮੰਤਵ ਨਹੀਂ ਹੈ। ਸਿਰਫ ਜਾਣਕਾਰੀ ਦੇਣੀ ਹੈ ਕਿ ਕਿਸ ਤਰ੍ਹਾਂ ਦਾ ਸਮਾਨ ਵਰਤਣਾ ਚਾਹੀਦਾ ਹੈ। ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਹੈ ਸਸਤੇ ਬਿਜਲੀ ਉਪਕਰਨਾਂ ਦੇ ਕੀ ਨੁਕਸਾਨ ਹਨ। ਕਈ ਵਾਰ ਅਸੀਂ ਬਿਜਲੀ ਦਾ ਸਮਾਨ ਖਰੀਦਣ ਸਮੇਂ ਇਹਨਾਂ ਦੀ ਦਿਖਾਵਟ ਜਾਂ ਇਹਨਾਂ ਦੇ ਵਿੱਚ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ ਕੀਮਤ ਘੱਟ ਹੋਣ ਕਰਕੇ ਇਹਨਾਂ ਨੂੰ ਅਸੀਂ ਝੱਟ ਖਰੀਦ ਲੈਂਦੇ ਹਾਂ, ਪਰ ਇਹਨਾਂ ਦੇ ਜਿਹੜੇ ਨੁਕਸਾਨ ਹੈਗੇ ਆ ਉਹ ਬਾਅਦ ਵਿੱਚ ਭੁਗਤਦੇ ਹਾਂ। ਸੋ ਅਸੀਂ ਅਕਸਰ ਹੀ ਸੁਣਦੇ ਹਾਂ ਕਿ ਬਿਜਲੀ ਸ਼ਾਰਟ ਸਰਕਟ ਦੇ ਕਾਰਨ ਦੁਕਾਨ, ਘਰ ਜਾਂ ਕਿਸੇ ਦਫ਼ਤਰ ਨੂੰ ਅੱਗ ਲੱਗ ਗਈ ਹੈ। ਤਾਂ ਇਹ ਜਿਹੜੇ ਸ਼ਾਰਟ ਸਰਕਟ ਦੇ ਕਾਰਨ ਛੋਟੇ ਛੋਟੇ ਹੁੰਦੇ ਆ ਪਰ ਨੁਕਸਾਨ ਵੱਡੇ ਹੋ ਜਾਂਦੇ ਆ। ਸੋ ਆਮ ਵਰਤੋਂ ਵਿੱਚ ਆਉਣ ਵਾਲੇ ਸਾਡੇ ਘਰਾਂ ਦਫ਼ਤਰਾਂ ਦੇ ਵਿੱਚ ਐਕਸਟੈਂਸ਼ਨ ਬੋਰਡ, JMG, ਜੂਸਰ, ਮਿਕਸਰ ਗ੍ਰਾਈਂਡਰ, ਇਲੈਕਟ੍ਰਿਕ ਆਇਰਨ ਜਾਂ ਸੀਲਿੰਗ ਫੈਨ, ਕੂਲਰ, ਮੋਟਰਾਂ, ਰੂਮ ਹੀਟਰ ਔਰ ਜਿਹੜੀਆਂ ਸਜਾਵਟ ਦੇ ਲਈ ਲੜੀਆਂ ਵਰਤਦੇ ਹਾਂ, ਇਹ ਕਾਫੀ ਤਰ੍ਹਾਂ ਦੀਆਂ ਮਿਲਦੀਆਂ ਨੇ। ਬਹੁਤ ਸਸਤੇ ਤੋਂ ਸਸਤਾ ਸਮਾਨ ਵੀ ਇਹਨਾਂ ਦੇ ਵਿੱਚ ਮਿਲਦਾ ਔਰ ਵਧੀਆ ਦੇ ਵਿੱਚ ਵੀ ਮਿਲਦਾ। ਔਰ ਅਸੀਂ ਜਿਵੇਂ ਪਹਿਲਾਂ ਵੀ ਮੈਂ ਗੱਲ ਕੀਤੀ ਹੈ ਕਿ ਸਿਰਫ ਅਸੀਂ ਉਸਦੀ ਦਿਖਾਵਟ ਨੂੰ ਜਾਂ ਸੋਹਣਾ ਦਿਖਦਾ ਹੈਗਾ, ਵਧੀਆ ਦਿਖਾਵਟ ਦੇ ਵਿੱਚ ਹੈ ਤਾਂ ਅਸੀਂ ਉਸ ਨੂੰ ਖਰੀਦ ਲੈਂਦੇ ਹਾਂ, ਲੇਕਿਨ ਉਸਦੀ ਜਿਹੜੀ ਕੁਆਲਿਟੀ ਹੈ ਉਹਦਾ ਧਿਆਨ ਨਹੀਂ ਦਿੰਦੇ ਹੈਗੇ। ਸੋ ਅਸੀਂ ਜਿਹੜੇ ਬਿਜਲੀ ਦਾ ਸਮਾਨ ਵਰਤਦੇ ਹਾਂ ਆਮ ਦਫ਼ਤਰ ਘਰਾਂ ਦੇ ਵਿੱਚ, ਉਸ ਦੇ ਵਿੱਚੋਂ ਇੱਕ ਐਕਸਟੈਂਸ਼ਨ ਬੋਰਡ ਨੂੰ ਚੁਣਿਆ। ਇਹ ਇੱਕ ਦੇਖਣ ਵਿੱਚ ਬਹੁਤ ਵਧੀਆ ਐਕਸਟੈਂਸ਼ਨ ਬੋਰਡ ਲੱਗ ਰਿਹਾ। ਇਸ ਦੇ ਨਾਲ ਜਿਹੜੀ ਵਾਇਰ ਹੈ ਤਕਰੀਬਨ 3 ਮੀਟਰ ਤੋਂ ਉੱਪਰ ਇਸਦੀ ਜਿਹੜੀ ਲੰਬਾਈ ਹੈਗੀ ਆ। ਇਸ ਦੇ ਵਿੱਚ ਫਿਊਜ਼ ਦੀ ਆਪਸ਼ਨ ਦਿੱਤੀ ਹੈ, ਸਵਿੱਚ ਹੈਗਾ ਔਨ ਆਫ ਦੇ ਲਈ ਔਰ ਐਕਸਟਰਾ ਫਿਊਜ਼ ਵੀ ਦਿੱਤਾ ਹੋਇਆ। ਔਰ ਇਸ ਦੇ ਵਿੱਚ 2 ਪਿੰਨ ਦੇ ਜਿਹੜੇ ਸੌਕਟ ਆ ਉਹ 6 ਦੇ ਕਰੀਬ ਨੇ ਔਰ 3 ਪਿੰਨ ਜਿਹੜੇ ਸੌਕਟ ਹੈਗੇ ਆ ਉਹ 2 ਦਿੱਤੇ ਗਏ ਆ। ਔਰ ਇਹਦੇ ਵਿੱਚ ਵੀ ਜਿਹੜੇ ਸਪੈਸ਼ਲ ਟਾਈਪ ਦੇ ਅਸੀਂ ਪਲੱਗ ਲਗਾ ਸਕਦੇ ਹਾਂ, ਇੰਟਰਨੈਸ਼ਨਲ ਜਿਹੜੇ ਪਲੱਗ ਉਹ ਵੀ ਲਗਾਉਣ ਦੀ ਸਹੂਲਤ ਦਿੱਤੀ ਗਈ ਹੈ, ਨੋਰਮਲ ਵੀ ਔਰ ਇੰਟਰਨੈਸ਼ਨਲ ਟਾਈਪ ਦੇ ਵੀ। ਇੰਨੀਆਂ ਸਾਰੀਆਂ ਖੂਬੀਆਂ ਦੇਖ ਕੇ ਔਰ ਜੇ ਇਸ ਦੀ ਕੀਮਤ ਬਾਰੇ ਜਾਣੀਏ ਤਾਂ 100-150 ਦੇ ਵਿੱਚ ਇਹ ਐਕਸਟੈਂਸ਼ਨ ਬੋਰਡ ਮਿਲ ਜਾਂਦਾ, ਇੰਨਾ ਸਮਾਨ ਲੱਗਿਆ ਹੋਇਆ। ਲੇਕਿਨ ਇਸ ਦੇ ਅੰਦਰ ਅਸੀਂ ਦੇਖਦੇ ਹਾਂ ਕਿ ਜੇ ਅਸੀਂ ਸਾਰੇ ਹੀ ਜਿਹੜੇ ਪਲੱਗ ਨੂੰ, ਸਾਰੀਆਂ ਹੀ ਸੌਕਟ ਨੂੰ ਇਹਨਾਂ ਨੂੰ ਵਰਤਾਂਗੇ ਤਾਂ ਉਸ ਸਮੇਂ ਕੀ ਇਹ ਇਹਨਾਂ ਲੋਡ ਨੂੰ ਸਹਿਣ ਕਰ ਪਾਏਗਾ ਔਰ ਇਹ ਸਹੀ ਵਰਤੋਂ ਦੇ ਵਿੱਚ ਰਹੇਗਾ। ਔਰ ਇਸ ਨੂੰ ਅੰਦਰੋਂ ਖੋਲ੍ਹ ਕੇ ਦੇਖਦੇ ਹਾਂ। ਇਸਦੇ ਬੈਕ ਸਾਈਡ 'ਤੇ ਸਕਰਿਊ ਦਿੱਤੇ ਗਏ ਆ। ਇੱਥੇ ਤੁਸੀਂ ਦੇਖੋਗੇ ਕਿ ਬਾਹਰਲੀ ਸਾਈਡ ਸਾਨੂੰ ਕਿੰਨਾ ਕੁਛ ਨਜ਼ਰ ਆ ਰਿਹਾ। ਇਸ ਦੇ ਅੰਦਰ ਜਿਹੜੇ ਪਿੰਨ ਲਗਾਉਣ ਵਾਸਤੇ ਆ ਸੌਕਟ, 6 2 ਪਿੰਨ ਔਰ 2 ਹੈਗੇ ਆ 3 ਪਿੰਨ। ਔਰ ਜਦੋਂ ਇਸ ਨੂੰ ਖੋਲ੍ਹਦੇ ਹਾਂ ਤਾਂ ਕੁਝ ਸਮਾਨ ਇਸ ਤਰ੍ਹਾਂ ਪਹਿਲਾਂ ਹੀ ਗਿਰਨ ਲੱਗ ਜਾਂਦਾ ਜਿਹੜਾ ਵੈਸੇ ਹੀ ਇਸ ਦੇ ਵਿੱਚ ਲੱਗਿਆ ਹੋਇਆ। ਇਸਦਾ ਇਸ ਪਿੰਨ ਦਾ ਕੰਮ ਅਰਥਿੰਗ ਦਾ ਹੈਗਾ, ਜਿਹੜੀ ਕਿ ਵੈਸੇ ਹੀ ਇਹ ਜਿਹੜੀ ਸਟਿੱਪ ਹੈ ਇਸ ਦੇ ਵਿੱਚ ਰੱਖੀਆਂ, ਇਸ ਦੇ ਨਾਲ ਕੋਈ ਕਨੈਕਟ ਨਹੀਂ ਹੈਗਾ ਕੁਛ ਵੀ। ਔਰ ਇੱਕ ਵਾਇਰ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਡਾਇਰੈਕਟ ਸਾਰੇ ਹੀ ਪਲੱਗ ਨੂੰ ਜੋੜਿਆ ਹੋਇਆ ਹੈ। ਔਰ ਇੱਥੇ ਤੁਸੀਂ ਦੇਖੋਗੇ ਬਿਲਕੁਲ ਓਪਨ ਵਾਇਰ ਜਿਹੜੀ ਹੈਗੀ ਆ, ਕੋਈ ਇੰਸੂਲੇਸ਼ਨ ਨਹੀਂ ਹੈਗੀ, ਇਸੇ ਤਰ੍ਹਾਂ ਦੀਆਂ ਇਹਦੇ ਵਿੱਚ ਹੈਗੀਆਂ। ਔਰ ਇੱਕ ਸਵਿੱਚ ਹੈ ਸਾਰੀਆਂ ਹੀ ਸੌਕਟ ਦੇ ਲਈ, ਇੱਕ ਸਵਿੱਚ ਲੱਗੀ ਹੈ। ਔਰ ਇਸ ਦੇ ਵਿੱਚ ਜੇ ਵਾਇਰ ਦਾ ਸਾਈਜ਼ ਦੇਖੋਗੇ ਤਾਂ ਕੀ ਇੰਨਾ ਕਰੰਟ ਸਹਿ ਪਾਏਗਾ। ਤਾਂ ਜਦੋਂ ਅਸੀਂ ਇਸ ਨੂੰ ਸਾਰਾ ਲੋਡ ਲਗਾ ਲਾਂਗੇ, ਕਿਉਂਕਿ ਅਸੀਂ ਦੇਖ ਰਹੇ ਹਾਂ ਇਸ ਦੀਆਂ ਆਪਸ਼ਨ ਇਸ ਦੇ ਵਿੱਚ ਕਿੰਨਾ ਕੁਛ ਦਿੱਤਾ ਹੋਇਆ, ਲੇਕਿਨ ਜਦੋਂ ਅਸੀਂ ਇਸ ਨੂੰ ਚਲਾਵਾਂਗੇ, ਜਦੋਂ ਇਸ ਦੇ ਉੱਪਰ ਇੰਨਾ ਲੋਡ ਪਵੇਗਾ ਤਾਂ ਉਸ ਸਮੇਂ ਇੱਕ ਕਾਰਨ ਹੋ ਸਕਦਾ, ਹਾਦਸੇ ਦਾ ਕਾਰਨ ਹੋ ਸਕਦਾ, ਅੱਗ ਲੱਗਣ ਦਾ ਕਾਰਨ ਹੋ ਸਕਦਾ। ਸੋ ਅਸੀਂ ਇਹਨਾਂ ਸਸਤੀਆਂ ਚੀਜ਼ਾਂ ਤੋਂ ਬਚਣਾ ਅਤੇ ਜਦੋਂ ਵੀ ਕੋਈ ਸਮਾਨ ਖਰੀਦਣਾ ਇਲੈਕਟ੍ਰੀਕਲ ਦਾ ਉਸ ਸਮੇਂ ਉਸਦੀ ਕੀਮਤ ਔਰ ਨਾਲ ਨਾਲ ਉਸਦੀ ਜਿਹੜੀ ਵਰਤੋਂ ਵੀ ਦੇਖਣੀ ਹੈ ਕਿ ਉਹ ਉਹਨਾਂ ਲੋਡ ਸਹਿਣ ਦੇ ਕਾਬਲ ਹੈਗਾ। ਜਿੰਨਾ ਲੋਡ ਉਹ ਉਸਦੇ ਉੱਪਰ ਦਰਸਾਇਆ ਗਿਆ ਉਸਨੂੰ ਸਹਿਣ ਕਰਨ ਦੇ ਲਈ ਦਿਖਾਇਆ ਗਿਆ ਹੈਗਾ। ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਦੋਂ ਵੀ ਕੋਈ ਵੀ ਤੁਸੀਂ ਇਲੈਕਟ੍ਰੀਕਲ ਨਾਲ ਰਿਲੇਟਡ ਬਿਜਲੀ ਦਾ ਯਾਨੀ ਕਿ ਸਮਾਨ ਖਰੀਦਦੇ ਹੋ ਵਰਤੋਂ ਵਾਲਾ, ਤਾਂ ਇੱਕ ਚੰਗੀ ਕੁਆਲਿਟੀ ਦਾ ਸਮਾਨ ਖਰੀਦੋ ਤਾਂ ਕਿ ਜਿਹੜਾ
सेफ रहो, अपना जानी माली नुकसान ना होवे। क्योंकि इलैक्ट्रिकल दे विच एक कहावत है, इलैक्ट्रिसिटी इज़ अ गुड सर्वेंट बट अ बैड मास्टर। जिन्ना टाइम तुहाडे कंट्रोल दे विच आ इलैक्ट्रिसिटी, ये तुहाडी सेवक है, तुहाडी सर्वेंट है, तुसी उस तों मनचाया काम लै सकते हो। बट जदों ये तुहाडे कंट्रोल तो बाहर होगी, तुसी एक हल्का समान वरत्या, ये तुहाडे कंट्रोल तो बाहर हो जाएगी और फिर तुसी इस दा जिहड़ा नतीजा वो खुद ही जानदे हो, मैनू दसण दी लोड़ नहीं। क्योंकि जिंदगी एक बार मिलती है और बिजली किसी का लिहाज नहीं करती। सो वीडियो चंगी लगे तो इसनों लाइक शेयर और कमेंट जरूर करना, और जिहड़े साथी इस चैनल पर नवे ने उस चैनल में जरूर सबसक्राइब कर लैन, ताकि तुहाडे तक इलैक्ट्रिकल फील्ड नाल रिलेटेड जिहड़ी नवी जानकारी आवे तुहाडे तक मिलदी होवे। सो वीडियो नूं लास्ट तक वेखण लई थैंक यू वेरी मच।